ਕਿ ਜਿਹੜੇ ਰੈਂਟਰਸ ਨੇ ਉਹਨਾਂ ਦੀਆਂ ਆਪਣੀਆਂ ਜੋਬਸ ਨਹੀਂ, ਅਤੇ ਉਹਨਾਂ ਨੂੰ ਵੀ ਇੱਕ ਨੁਸਖਾ ਪਤਾ ਲੱਗ ਗਿਆ ਕਿ ਇਸ ਕੰਟਰੀ 'ਚ ਪਹਿਲਾਂ 2 ਮਹੀਨੇ ਰੈਂਟ ਦਿਓ, ਮੁੜ ਕੇ ਨਾ ਦਿਓ, 5 ਮਹੀਨੇ ਫ੍ਰੀ ਰਹੋ, ਅਤੇ 5 ਮਹੀਨਿਆਂ ਬਾਅਦ ਤੁਹਾਨੂੰ ਕੋਰਟ ਵੱਲੋਂ ਕਰ ਦੇਣਾ ਰਿਕਵਰ, ਤੁਹਾਡੇ ਕੋਲ ਕੁਛ ਨਹੀਂ ਕਰਾ ਸਕਣਾ, ਅਤੇ ਮੁੜ ਕੇ ਤੁਸੀਂ ਕਿਤੇ ਹੋਰ ਜਾ ਕੇ ਰਹਿ ਲਓ। ਭਾਜੀ ਮਾਰਕੀਟ 'ਚ ਇੰਨੀ ਪ੍ਰੋਬਲਮ ਆ ਕਿ ਕਈਆਂ ਨੇ ਬੇਸਮੈਂਟ ਰੈਂਟ 'ਤੇ ਦਿੱਤਾ ਹੋਇਆ ਪੂਰਾ, ਉੱਪਰ 4 ਬੈਡਰੂਮ ਆ, ਫੈਮਿਲੀ ਆਫ 4 ਆ, ਉਹਦੇ ਵਿੱਚੋਂ ਵੀ 2 ਬੈਡਰੂਮ ਰੈਂਟ 'ਤੇ ਦਿੱਤੇ ਹੋਏ ਜਸਟ ਟੂ ਅਫੋਰਡ ਦ ਹਾਊਸ। ਇੰਨਾ ਬੁਰਾ ਹਾਲ ਆ ਮਾਰਕੀਟ। ਜਿਹੜੇ ਅਜੇ ਵੀ ਆ ਕੇ ਕਹਿੰਦੇ ਨੇ ਜੀ ਬਸ ਤਿਆਰ ਰਹੋ, 6 ਮਹੀਨੇ 'ਚ ਦੁਬਾਰਾ ਅੱਗ ਲੱਗ ਜਾਣੀ ਹੈ, ਅਤੇ ਉਹ ਕਿੱਥੋਂ ਬੋਲ ਰਹੇ ਨੇ? ਉਹਨਾਂ ਨੂੰ ਇਹ ਚੀਜ਼ਾਂ ਦਿਸ ਨਹੀਂ ਰਹੀਆਂ, ਸਾਨੂੰ ਦਿਸ ਰਹੀਆਂ, ਤੁਹਾਨੂੰ ਦਿਸ ਰਹੀਆਂ। ਆਹ ਸਾਲ ਕਲੋਜ਼ਿੰਗ ਆ, ਪਲੀਜ਼ ਆਪਦੇ ਸੈਲਫ ਨੂੰ ਪਲਾਨ ਕਰੋ। ਜੋ ਤੁਹਾਡੀ ਕਲੋਜ਼ਿੰਗ ਆ ਰਹੀ ਹੈ, ਤੁਹਾਡੇ ਕੋਲ ਇਨਫ ਡਾਊਨ ਪੇਮੈਂਟ ਹੈਗੀ, ਆਰ ਯੂ ਪ੍ਰੀਪੇਅਰਡ ਕਿ ਜੋ ਕੱਲ੍ਹ ਨੂੰ ਵੈਲਿਊ $1,00,000 ਘੱਟ ਆਉਂਦੀ ਜਾਂ $50,000-$60,000 ਘੱਟ ਆਉਂਦੀ ਹੈ, ਤੁਹਾਡੇ ਕੋਲ ਐਕਸਟਰਾ ਪੈਸੇ ਹੈਗੇ ਡਾਊਨ ਪੇਮੈਂਟ। ਕੱਲ੍ਹ ਅਸੀਂ ਹਾਊਸਿੰਗ ਮਾਰਕੀਟ ਇਸ ਸਾਲ ਦੇ ਵਿੱਚ ਕਿਸ ਤਰ੍ਹਾਂ ਰਹੇਗੀ ਉਹਦੇ ਬਾਰੇ ਇੱਕ ਗੱਲਬਾਤ ਕੀਤੀ ਸੀ। ਇਹਦੇ ਨਾਲ ਹੀ ਜੁੜਿਆ ਹੋਇਆ ਏਰੀਆ ਹੈ ਮੌਰਗੇਜ ਦਾ। ਮੌਰਗੇਜ ਦੇ ਪੱਖ ਤੋਂ ਸਾਲ 2024 ਬਾਰੇ ਜੋ ਆਊਟਲੁੱਕ ਪੇਸ਼ ਕਰ ਰਹੇ ਨੇ, ਜੋ ਇਸ ਸੈਕਟਰ ਨਾਲ ਜੁੜੇ ਹੋਏ ਲੋਕ ਨੇ ਜਾਂ ਹੋਰ ਐਕਸਪਰਟ ਨੇ, ਉਹਨਾਂ ਮੁਤਾਬਕ ਕਿਸ ਤਰ੍ਹਾਂ ਦਾ ਇਹ ਸਾਲ ਰਹਿ ਸਕਦਾ। ਇੱਕ ਗੱਲ ਮੈਂ ਫਿਰ ਇਹ ਦੁਹਰਾ ਦਿਆਂ ਕਿ ਅਲੱਗ-ਅਲੱਗ ਤਰ੍ਹਾਂ ਦੇ ਇਹ ਓਪੀਨੀਅਨਸ ਨੇ। ਕੋਈ ਵੀ ਜਿਹੜੀ ਆਰਗੂਮੈਂਟ ਹੈ ਉਹ ਕੋਈ ਫਾਈਨਲ ਆਰਗੂਮੈਂਟ ਨਹੀਂ ਹੈ। ਕੋਈ ਵੀ ਜਿਹੜਾ ਓਪੀਨੀਅਨ ਹੈ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹੀ ਸੱਚ ਹੋਏਗਾ, ਅਤੇ ਇਸੇ ਕਰਕੇ ਅਸੀਂ ਅਲੱਗ-ਅਲੱਗ ਜਿਹੜੀਆਂ ਆਰਗੂਮੈਂਟਸ ਨੇ, ਅਲੱਗ-ਅਲੱਗ ਓਪੀਨੀਅਨਸ ਨੇ, ਵਿਊ ਪੁਆਇੰਟਸ ਨੇ, ਉਹ ਲੈਂਦੇ ਹਾਂ ਤਾਂ ਕਿ ਅਸੀਂ ਕੋਈ ਬੈਲੈਂਸਡ ਵਿਚਾਰ ਉਹਦੇ ਬਾਰੇ ਬਣਾ ਸਕੀਏ। ਅਤੇ ਜਿਹੜਾ ਹਰ ਵਿਚਾਰ ਹੈ ਹੋ ਸਕਦਾ ਕਿ ਉਹ ਕਿਸੇ ਇੱਕ ਪੱਖ ਨੂੰ ਵਧੀਆ ਪੇਸ਼ ਕਰਦਾ ਹੋਵੇ, ਕਿਸੇ ਵਾਸਤੇ ਉਹ ਬਿਲਕੁਲ ਰੈਲੇਵੈਂਟ ਹੋਏ, ਅਤੇ ਹੋ ਸਕਦਾ ਕਿਸੇ ਦੂਸਰੇ ਵਾਸਤੇ ਉਹ ਨਾ ਹੋਏ। ਔਰ ਵੈਸੇ ਵੀ ਜਿਹੜੀਆਂ ਸੋਸ਼ਲ ਫਿਨੋਮੀਨਾ ਉਹਦੇ ਬਾਰੇ ਕੋਈ ਤੁਸੀਂ ਫਾਈਨਲ ਆਰਗੂਮੈਂਟ ਦੇ ਵੀ ਨਹੀਂ ਸਕਦੇ। ਸੋ ਇਸ ਕਰਕੇ ਇਹਨੂੰ ਇਸ ਲਾਈਟ ਦੇ ਵਿੱਚ, ਇਸ ਰੌਸ਼ਨੀ 'ਚ ਸਾਰੇ ਜਣੇ ਦੇਖਣ। ਅਤੇ ਅੱਜ ਦੀ ਗੱਲਬਾਤ ਜੋ ਅਸੀਂ ਮੌਰਗੇਜ ਬਾਰੇ ਕਰਨੀ ਹੈ, ਇਹਦੇ 'ਚ ਸਾਡੀ ਹੈਲਪ ਕਰ ਰਹੇ ਨੇ ਅਮ੍ਰਿਤਾ ਭੋਗਲ, ਜਿਹੜੇ ਕਿ ਮੌਰਗੇਜ ਸਪੈਸ਼ਲਿਸਟ ਨੇ ਅਤੇ ਇਸ ਸੈਕਟਰ 'ਚ ਕੰਮ ਕਰ ਰਹੇ ਨੇ। ਅਤੇ ਇਸ ਤਰ੍ਹਾਂ ਦੀ ਗੱਲਬਾਤ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਲੋਕਾਂ ਨੂੰ ਸੁਣਿਆ ਜਾਏ ਜਿਹੜੇ ਗਰਾਊਂਡ ਰਿਐਲਿਟੀਜ਼ ਨਾਲ ਡੀਲ ਕਰਦੇ ਨੇ ਰੋਜ਼, ਨਾ ਕਿ ਜਿਹੜੇ ਦੂਰ ਬੈਠੇ ਬੈਂਕਾਂ ਦੀਆਂ ਜਿਹੜੀਆਂ ਬਿਲਡਿੰਗਾਂ 'ਚ ਜਾਂ ਯੂਨੀਵਰਸਿਟੀਆਂ 'ਚ ਬੈਠੇ ਜਿਹੜੇ ਪ੍ਰੋਫੈਸਰ ਨੇ, ਇਕੱਲਾ ਉਹਨਾਂ ਦਾ ਪੱਖ ਹੀ ਨਾ ਅਸੀਂ ਸੁਣੀਏ, ਕਿਉਂਕਿ ਉਹ ਕਈ ਵਾਰ ਸਿਰਫ ਨੰਬਰਸ ਜੋ ਸਟੱਡੀਜ਼ ਆਉਂਦੀਆਂ ਨੇ, ਜਿਹੜੀਆਂ ਕਿ ਅਕਸਰ ਲੇਟ ਹੁੰਦੀਆਂ ਨੇ, ਉਹਨਾਂ ਦੇ ਬੇਸ 'ਤੇ ਓਪੀਨੀਅਨ ਬਣਾਉਂਦੇ ਨੇ। ਪਰ ਜਿਹੜੀ ਗਰਾਊਂਡ ਰਿਐਲਿਟੀ ਹੈ, ਜਦ ਤੱਕ ਉਹ ਪ੍ਰੋਫੈਸਰ ਤੱਕ ਪਹੁੰਚਦੀ, ਉਦੋਂ ਤੱਕ ਬਹੁਤ ਕੁਛ ਬਦਲ ਚੁੱਕਿਆ ਹੁੰਦਾ। ਇਸ ਕਰਕੇ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜੋ ਲਾਈਫ 'ਚ ਸੱਚੀ ਮੁੱਚੀ ਹੋ ਰਿਹਾ ਉਹਦੇ ਨੇੜੇ ਰਹਿ ਕੇ ਗੱਲਬਾਤ ਕੀਤੀ ਜਾਏ। ਸੋ ਅਮ੍ਰਿਤਾ, ਇਹਨਾਂ ਦਾ ਜਿਹੜਾ ਆਪਣਾ ਪ੍ਰੋਫੈਸ਼ਨ ਹੈ ਉਹਦੇ 'ਚ ਇਹਨਾਂ ਦਾ ਹਰ ਰੋਜ਼ ਦਾ ਵਾਹ ਪੈਂਦਾ ਜੋ ਇਸ ਵੇਲੇ ਗਰਾਊਂਡ 'ਤੇ ਜੋ ਹੋ ਰਿਹਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਥੈਂਕ ਯੂ ਸ਼ਮੀਲ ਜੀ, ਅਤੇ ਥੈਂਕ ਯੂ ਆਪਣੇ ਸਾਰੇ ਲਿਸਨਰਸ ਨੂੰ ਵੀ। ਅਤੇ 2024 ਕਿਹੋ ਜਿਹਾ ਹੋਏਗਾ, ਹੁਣ ਕੁਦਰਤੀ ਹੈ ਕਿ ਜੇ ਆਪਣੀ ਕਮਿਊਨਿਟੀ 'ਚ ਲੋਕਾਂ ਨੂੰ ਪੁੱਛੀਏ ਤਾਂ ਉਹਨਾਂ ਨੂੰ ਸਭ ਤੋਂ ਵੱਡਾ ਪਹਿਲਾ ਸਵਾਲ ਉਹਨਾਂ ਦਾ ਇਹੀ ਹੁੰਦਾ ਕਿ ਜੀ ਇੰਟਰਸਟ ਰੇਟ ਦਾ ਕੀ ਬਣੇਗਾ। ਕੁਛ ਉਹਨਾਂ ਨੂੰ ਝੂਠੀ ਜਿਹੀ ਤਸੱਲੀ ਦਿੰਦੇ ਨੇ, ਘੱਟ ਜਾਣਾ, 6 ਮਹੀਨੇ ਰੁਕ ਜਾਓ, ਫਿਰ ਬੜੀ ਹਾਹਾਕਾਰ ਮੱਚ ਜਾਣੀ ਹੈ, ਅਤੇ ਫਿਰ ਉਹੀ ਬਿਡਿੰਗ ਸ਼ੁਰੂ ਹੋ ਜਾਣੀ ਹੈ। ਇਸ ਕਰਕੇ ਘਬਰਾਓ ਨਾ, ਧੜਾ ਖਰੀਦ ਲਓ, ਹੈ ਨਾ। ਨਹੀਂ, ਮੈਂ ਆ ਨਹੀਂ ਕਹਾਂਗੀ ਕਿ ਜਸਟ ਬਿਕੋਜ਼ ਆਪਾਂ ਨੂੰ ਲੱਗਦਾ ਕਿ ਆਹ ਸਾਲ ਕੱਟਣਗੇ, ਹਾਂ ਜ਼ਰੂਰ ਕੱਟਣਗੇ, ਬਟ ਆਨੇ ਕਿ ਇੱਕਦਮ ਹੀ ਕੁਛ ਕੱਟ ਜਾਂਦੇ ਆ ਕਿ ਆਪਾਂ ਜੋ 2021 'ਚ ਸੀਗਾ 2% 'ਤੇ ਆ ਜਾਂਦੇ ਆ, 1.5% 'ਤੇ ਨਹੀਂ। ਦੇਖੋ, ਜੋ ਬੈਂਕ ਆਫ ਕੈਨੇਡਾ ਨੇ ਵਧਾਇਆ, ਹੁਣ ਉਹ ਮਿਸਟੇਕ ਵਾਪਸ ਨਹੀਂ ਕਰਨਗੇ। ਅਤੇ ਨਾ ਹੀ ਮੈਂ ਕਹਾਂਗੀ ਕਿ ਤੁਸੀਂ ਚਲੋ ਬਿਫੋਰ ਰੇਟ ਥੱਲੇ ਹੋਣ ਅਤੇ ਬਿਡਿੰਗ ਵਾਰ ਸ਼ੁਰੂ ਤੁਸੀਂ ਜਲਦੀ ਲੈ ਲਓ, ਨਹੀਂ, ਦੈਟ ਇਜ਼ ਨਾਟ ਟਰੂ। ਜੋ ਆਪਾਂ ਇੰਟਰਸਟ ਰੇਟਸ ਦੀ ਗੱਲ ਤੋਂ ਸ਼ੁਰੂ ਕਰੀਏ ਕਿ ਆਪਾਂ ਨੂੰ ਕੀ ਲੱਗਦਾ, ਪਹਿਲਾਂ ਆਪਾਂ ਫਿਕਸ ਰੇਟਸ ਨਾਲ ਸ਼ੁਰੂ ਕਰਦੇ। ਦੇਖੋ, ਫਿਕਸ ਰੇਟਸ ਹੈਵ ਆਲਰੇਡੀ ਡਰੋਪਡ। ਅੱਜ ਤੁਹਾਨੂੰ ਫਿਕਸ ਰੇਟ, ਜੇ ਆਪਾਂ 3 year ਫਿਕਸ ਦੀ ਗੱਲ ਕਰੀਏ, ਤੁਹਾਨੂੰ 5.5, 5.3 ਵੀ ਮਿਲ ਸਕਦਾ। ਫੋਰ ਦੈਟ ਮੈਟਰ ਭਾਜੀ, ਯੈਸਟਰਡੇ ਕਾਫੀ ਬੈਂਕਸ ਨੇ ਥੋੜ੍ਹੇ ਜਿਹੇ ਡਰੋਪ ਕੀਤੇ ਆ। ਇੰਸ਼ੋਰਡ ਮੌਰਗੇਜਿਸ ਵਿੱਚ ਤੁਸੀਂ ਫਸਟ ਟਾਈਮ ਹੋਮ ਬਾਹਰ ਆਇਆ, ਤੁਸੀਂ ਆਪਦਾ ਪ੍ਰਾਇਮਰੀ ਰੈਜ਼ੀਡੈਂਸ ਲੈ ਰਹੇ ਆ, ਅਤੇ ਯੂ ਪੁਟਿੰਗ ਲੈਸ ਦੈਨ 20% ਡਾਊਨ, ਉਹਨਾਂ ਦਾ ਰੇਟ 4.99 'ਤੇ ਆ ਗਿਆ ਆ। ਅੱਛਾ, ਦੇਖੋ, ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਕਿ ਇਕੱਲਾ ਰੇਟ ਇਜ਼ ਨਾਟ ਇੰਪੋਰਟੈਂਟ। ਦੇਖੋ, ਬੈਂਕਸ ਵੀ ਸਟਰੈਸ ਟੈਸਟ ਕਰਦੇ ਆ, ਪਰ ਤੁਸੀਂ ਆਪਦੇ ਸੈਲਫ ਨੂੰ ਵੀ ਸਟਰੈਸ ਟੈਸਟ ਕਰੋ। ਯੈਸ, ਦੈਟ ਇਜ਼ ਮੋਰ ਇੰਪੋਰਟੈਂਟ ਕਿ ਆਪਦੇ ਸੈਲਫ ਨੂੰ ਵੀ ਤੁਸੀਂ ਸਟਰੈਸ ਟੈਸਟ ਕਰੋ ਕਿ ਫੋਰਬਿਡ ਕਿ ਕੱਲ੍ਹ ਨੂੰ ਐਜ਼ ਅ ਕਪਲ ਕਿਸੇ ਦਾ ਜੋਬ ਚੇਂਜ ਹੋ ਜਾਂਦਾ ਜਾਂ ਯੂ ਲੂਜ਼ ਯੋਰ ਜੋਬ, ਕਿ ਤੁਹਾਡੇ ਕੋਲ ਇਨਫ ਪੈਸੇ ਹੈਗੇ 5-6 ਮਹੀਨਿਆਂ ਵਾਸਤੇ।
ਕੱਲੀ ਅੱਜ ਦੀ ਸਿਚੁਏਸ਼ਨ ਨਾ ਦੇਖੋ, ਬਿਕੋਜ਼ ਦੇਖੋ ਅਨਐਮਪਲੋਇਮੈਂਟ ਨੂੰ ਕਾਫੀ ਫਰਕ ਪਿਆ ਆ ਕੈਨੇਡਾ 'ਚ, IT ਇੰਡਸਟਰੀ ਨੂੰ ਕਿੰਨਾ ਫਰਕ ਪਿਆ ਆ। ਸੋ ਆਪਦੇ ਸੈਲਫ ਨੂੰ ਵੀ ਸਟ੍ਰੈਸ ਟੈਸਟ ਕਰੋ। ਹਾਂ, ਇਟ ਇਜ਼ ਅ ਗੁੱਡ ਟਾਈਮ ਟੂ ਬਾਏ, ਬਟ ਦੈਟ ਇਜ਼ ਨਾਟ ਦੀ ਓਨਲੀ ਫੈਕਟਰ। ਤੁਸੀਂ ਆਪਦੇ ਸੈਲਫ ਨੂੰ ਸਟ੍ਰੈਸ, ਤੁਹਾਡਾ ਬਜਟ ਦੇਖੋ, ਆਪਦੀ ਓਨ ਸਿਚੁਏਸ਼ਨ ਨੂੰ ਦੇਖੋ ਕਿ ਸਾਡੇ ਕੀ ਖਰਚੇ ਆ, ਅਸੀਂ ਅਫੋਰਡ ਕਰ ਸਕਾਂਗੇ। ਦੈਟ ਇਜ਼ ਵੈਰੀ ਵੈਰੀ ਇੰਪੋਰਟੈਂਟ। ਅਤੇ ਵੈਸੇ ਰੇਟ ਬਾਰੇ ਵੀ ਥੋੜ੍ਹਾ ਜਿਹਾ, ਕਿਉਂਕਿ ਗੱਲ ਤਾਂ ਬਹੁਤ ਲੋਕ ਕਰ ਰਹੇ ਨੇ ਕਿ ਜੀ ਰੇਟ ਘਟੇਗਾ। ਹੁਣ ਇਹਦੇ 'ਚ ਇੱਕ ਚੀਜ਼ ਨਹੀਂ ਉਹ ਕਲੀਅਰ ਕਰਦੇ। ਹਾਂਜੀ, ਘਟੇਗਾ ਤਾਂ ਹੋ ਸਕਦਾ ਜਿਹੜਾ ਕੁਆਟਰ ਜਿਹੜਾ ਪੁਆਇੰਟ ਘਟ ਜਾਏ, ਹਾਂਜੀ, ਪਰ ਇਹਦੇ ਨਾਲ ਕੀ ਕੋਈ ਬਹੁਤ ਹਾਹਾਕਾਰ ਮਚ ਗਈ? ਨਹੀਂ ਨਹੀਂ, ਮਤਲਬ ਘਟਣ ਦਾ ਵੱਲ ਇਹ ਅੱਧੀ ਸਟੇਟਮੈਂਟ ਦਿੰਦੇ ਨੇ ਜ਼ਿਆਦਾਤਰ ਰੀਅਲਟਰ ਹਾਂਜੀ, ਕਿ ਰੇਟ ਘਟੇਗਾ। ਰੇਟ ਘਟ ਕੇ ਦਾ ਮਤਲਬ ਥੋੜ੍ਹਾ ਘਟਣ ਦਾ ਮਤਲਬ ਇਹ ਥੋੜ੍ਹਾ ਕਿ 2% ਆ ਜਾਏਗਾ। ਨਹੀਂ, ਜੋ ਮੈਂ ਤੁਹਾਨੂੰ ਰੀਅਲੀ ਮੇਰੀ ਓਨ ਓਪੀਨੀਅਨ ਦੇਵਾਂ ਬੇਸਡ ਔਨ ਕਿ ਅਸੀਂ ਦੇਖ ਰਹੇ ਆਪਾਂ ਜੋ 2024 ਦੀ ਗੱਲ ਕਰੀਏ, I think we can expect ਆਪਣਾ rate 0.75 ਕੱਟਣ ਨੂੰ, and not at once. ਪਹਿਲਾ ਕੱਟ we can see towards early summer 'ਚ 0.25, ਹੌਲੀ ਕੱਟੂਗਾ, by end of year ਸ਼ਾਇਦ 0.5 0.75 ਤੱਕ ਕੱਟੂਗਾ। ਅਤੇ ਫਿਰ ਨੈਕਸਟ ਕੁਐਸਚਨ ਆਉਂਦੇ ਜੋ ਕੱਟ ਕੇ ਫਿਰ ਆਪਣੀ ਕ੍ਰੇਜ਼ੀਨੈਸ ਸ਼ੁਰੂ ਹੋ ਜੂਗੀ, ਬਿਡਿੰਗ ਨਹੀਂ। I think ਹੁਣ people have learned, ਅਤੇ ਜੋ 0.75 ਵੀ ਕੱਟਿਆ ਭਾਜੀ, ਜੋ ਅੱਜ ਪ੍ਰਾਈਮ 7.2 ਆ ਅਤੇ ਤੁਹਾਡਾ ਰੇਟ ਪ੍ਰਾਈਮ -1 ਆ, 6.2 ਆ ਤੁਹਾਡਾ ਰੇਟ, 6.2 ਤੋਂ 0.75 ਕੱਢ ਲਓ, ਯੂ ਆਰ ਐਟ ਅਬਾਊਟ 5.5। ਅੱਜ ਤਾਂ ਉਹ ਫਿਕਸ ਰੇਟ ਚੱਲ ਹੀ ਰਿਹਾ, ਉਹਦੇ ਤੋਂ ਘੱਟ ਹੀ ਚੱਲ ਰਿਹਾ। ਸੋ ਨਥਿੰਗ ਕ੍ਰੇਜ਼ੀ ਵਿਲ ਹੈਪਨ। ਹਾਂ, ਆ ਜ਼ਰੂਰ ਆ ਕਿ ਸ਼ਾਇਦ ਬੰਦੇ ਦੀ ਕੌਨਫੀਡੈਂਸ ਹੋਰ ਵੱਧ ਜੂਗੀ ਨਾ ਆਇਆ ਕਿ ਅਸੀਂ ਹੁਣ ਲੈ ਹੀ ਲਈਏ ਕਾਰ। ਅਗੇਨ ਉਹੀ ਕਹਿੰਦੇ ਕਿ ਜਦੋਂ ਤੁਸੀਂ ਆਪਦਾ ਪ੍ਰਾਇਮਰੀ ਰੈਜ਼ੀਡੈਂਸ ਲੈ ਰਹੇ ਹਾਂ, ਇਟਸ ਅ ਡਿਫਰੈਂਟ ਸਟੋਰੀ, ਬਟ ਐਜ਼ ਅ ਇਨਵੈਸਟਰ ਤੁਹਾਡੀ ਗੇਜ ਡਿਫਰੈਂਟ ਹੋਣੀ ਚਾਹੀਦੀ ਆ। ਉਹਦੇ ਲਈ ਤਾਂ ਖੈਰ ਵੈਸੇ ਵੀ ਹੁਣ ਜਿਹੜੀਆਂ ਕੈਲਕੂਲੇਸ਼ਨ ਬਦਲ ਗਈਆਂ ਨੇ, ਹੁਣ ਰੈਂਟ ਨਾਲ ਮੌਰਗੇਜ ਨਹੀਂ ਚੱਲ ਸਕਦੀ। ਨਹੀਂ ਨਹੀਂ, ਰੈਂਟ ਇਜ਼, ਦੇਖੋ ਆਪਾਂ ਹੁਣ ਜੇ ਆਪਾਂ ਰੈਂਟਲਸ ਦੀ ਗੱਲ ਕਰੀਏ ਕਿ 2024 'ਚ ਰੈਂਟਲਸ ਦਾ ਕੀ ਬਣਿਆ, ਰੈਂਟਲਸ ਕਿਉਂ ਵਧਿਆ? ਬਿਕੋਜ਼ ਕੋਈ ਕਾਰ ਅਫੋਰਡ ਲੈ ਹੀ ਨਹੀਂ ਸਕਦਾ, ਅਤੇ ਬਿਕੋਜ਼ ਇੰਟਰਸਟ ਰੇਟਸ ਵਧਿਆ, ਬਈ ਪੀਪਲਸ ਮੌਰਗੇਜ ਪੇਮੈਂਟਸ ਹੈਵ ਗੋਨ ਅਪ। ਉਹ ਕਿਹੜਾ ਗੈਪ ਆ ਨਾ, ਦੇ ਟਰਾਈੰਗ ਟੂ ਕਵਰ ਦੈਟ ਗੈਪ ਬਾਈ ਇੰਕਰੀਜ਼ਿੰਗ ਦ ਰੈਂਟਲਸ, ਬਟ ਵੀ ਆਰ ਹੋਪਿੰਗ ਕਿ ਜੋ ਐਜ਼ ਰੇਟਸ ਥੋੜ੍ਹਾ ਜਿਹਾ ਡਰੋਪ ਪਰ ਕੁਦਰਤ ਨੇ ਅੱਗੇ ਜਵਾਬ ਇਹ ਦਿੱਤਾ ਕਿ ਜਿਹੜੇ ਰੈਂਟਰਸ ਨੇ ਉਹਨਾਂ ਦੀਆਂ ਆਪਣੀਆਂ ਜੋਬਸ ਨਹੀਂ, ਅਤੇ ਉਹਨਾਂ ਨੂੰ ਵੀ ਇੱਕ ਨੁਸਖਾ ਪਤਾ ਲੱਗ ਗਿਆ ਕਿ ਇਸ ਕੰਟਰੀ 'ਚ ਪਹਿਲਾਂ 2 ਮਹੀਨੇ ਰੈਂਟ ਦਿਓ, ਮੁੜ ਕੇ ਨਾ ਦਿਓ, 5 ਮਹੀਨੇ ਫ੍ਰੀ ਰਹੋ, ਅਤੇ 5 ਮਹੀਨਿਆਂ ਬਾਅਦ ਤੁਹਾਨੂੰ ਕੋਰਟ ਵੱਲੋਂ ਕਰ ਦੇਣਾ ਰਿਕਵਰ, ਤੁਹਾਡੇ ਕੋਲ ਕੁਛ ਨਹੀਂ ਕਰਾ ਸਕਣਾ, ਅਤੇ ਮੁੜ ਕੇ ਤੁਸੀਂ ਕਿਤੇ ਹੋਰ ਜਾ ਕੇ ਰਹਿ ਲਓ। ਇਟਸ ਅ ਬਿਗ ਪ੍ਰੋਬਲਮ ਕਿ ਲੈਂਡਲੋਰਡਸ ਆਰ ਫੇਸਿੰਗ ਵਿਦ ਟੈਨੈਂਟਸ। ਇਟ ਇਜ਼ ਅ ਵੈਰੀ ਬਿਗ ਪ੍ਰੋਬਲਮ। ਸਾਡੇ ਕਲਾਇੰਟ ਹੈਗੇ ਆ ਨਾਇਗਰਾ 'ਚ, ਉਹ ਘਰ 'ਚ ਟੈਨੈਂਟ ਨਾ ਹੀ ਰਹਿੰਦਾ ਆ, ਨਾ ਹੀ ਉਹ ਰੈਂਟ ਦੇ ਰਿਹਾ ਆ, ਕੱਲ੍ਹ ਉਹਦਾ ਸਮਾਨ ਉੱਥੇ ਪਿਆ ਆ, 8 ਮਹੀਨੇ ਹੋ ਗਏ ਉਹਨੇ ਕੋਈ ਰੈਂਟ ਨਹੀਂ ਦਿੱਤਾ, ਬਿਜਲੀ ਵੀ ਕੱਟਤੀ, ਪਾਣੀ ਵੀ ਕੱਟਤਾ, ਕੁਛ ਨਹੀਂ ਹੈਗਾ। ਕੋਰਟ 'ਤੇ ਵੀ ਚੱਲ ਗਿਆ ਆ, ਉਹਨੇ ਕੋਰਟ ਨੂੰ ਸਿੰਪਲੀ ਕਿਹਾ ਆ ਜੋ ਤੁਸੀਂ ਕਰਨਾ ਕਰ ਲਓ, ਮੈਂ ਤਾਂ ਨਹੀਂ ਛੱਡਣਾ। ਉਹ ਕਹਿੰਦੇ ਦੇਖੋ ਨਾ ਤੇਰੇ ਕੋਲ ਪਾਣੀ ਹੈ ਅਤੇ ਨਾ ਤੂੰ ਆਪ ਰਹਿਣਾ ਆ, ਤੇਰੀ ਚੀਜ਼ ਹੈ ਤੂੰ ਲੈ ਜਾ। ਕਹਿੰਦਾ ਮੈਂ ਕਿੱਥੇ ਲੈ ਕੇ ਜਾਊਂਗਾ, ਉਨਕੇ ਸਟੋਰੇਜ 'ਚ ਪਾ ਦੇ, ਆਈ ਕਾਂਟ ਅਫੋਰਡ ਇਟ। ਕਿਹੜੇ ਸਾਡੇ ਕਲਾਇੰਟ ਉਹ ਕਹਿੰਦੇ ਕਿ ਓਕੇ ਆਈ ਵਿਲ ਗਿਵ ਯੂ 3 months ਆਫ ਮਨੀ ਫॉर ਸਟੋਰੇਜ। ਉਹ ਕਹਿੰਦਾ ਆਫਟਰ 3 months ਵਾਟ ਵਿਲ ਆਈ ਡੂ? ਦੇਖੋ ਅਬ ਦਿਸ ਇਜ਼ ਅ ਬਿਗ ਪ੍ਰੋਬਲਮ। ਅਤੇ ਹੁਣ ਆਈ ਡੋਂਟ ਨੋ ਆਪਾਂ ਗਵਰਨਮੈਂਟ ਨੂੰ ਕਹੀਏ ਕਿ ਨਹੀਂ, ਇਹਦੇ ਲਈ ਤਾਂ ਖੈਰ ਗਵਰਨਮੈਂਟ ਵੀ ਸਿੱਧੇ ਤੌਰ 'ਤੇ ਜਿਹੜੇ ਬਣਾਏ ਹੋਏ ਨੇ ਇਹ ਕਾਨੂੰਨ ਇਸ ਕਿਸਮ ਦੇ, ਉਹਨਾਂ ਲੋਕਾਂ ਨੇ ਬਣਾਏ ਨੇ ਜਿਹੜੇ ਇਹ ਐਡਵੋਕੇਟਸ ਅਤੇ ਐਕਟਿਵਿਸਟ ਹੁੰਦੇ ਨੇ, ਉਹਨਾਂ ਦੀਆਂ ਗੱਲਾਂ 'ਚ ਆ ਕੇ ਗਰਾਊਂਡ ਰਿਐਲਿਟੀ ਜਿਨ੍ਹਾਂ ਨੇ ਆਪ ਨਾ ਕੋਈ ਪ੍ਰੋਪਰਟੀ ਨਾਲ ਡੀਲ ਕਰਦੇ ਨੇ, ਨਾ ਜਿਹਦੇ ਉਹਨਾਂ ਦਾ ਕੋਈ ਆਪਣਾ ਹੁੰਦਾ, ਜਿਹੜੇ ਐਡਵੋਕੇਟ ਟਾਈਪ ਲੋਕ ਹੁੰਦੇ ਨੇ ਐਕਟਿਵਿਸਟ, ਉਹਨਾਂ ਦੇ ਕਹਿਣ 'ਤੇ ਇਹ ਕਾਨੂੰਨ ਬਣੇ ਹੋਏ ਆ। ਹਾਂ, ਹੁਣ ਕਿਹੜੇ ਲੈਂਡਲੋਰਡਸ ਬਹੁਤ ਡਰ ਗਏ, ਉਹ ਈਜ਼ੀਲੀ ਨਹੀਂ ਦੇ ਰਹੇ ਆਪਦੇ ਘਰ ਰੈਂਟ 'ਤੇ, ਉਹ ਪੂਰਾ ਕ੍ਰਾਈਟੀਰੀਆ ਦੇਖ ਰਿਹਾ, ਕ੍ਰੈਡਿਟ ਸਕੋਰ ਦੇਖ ਰਿਹਾ, ਇੰਪਲੋਇਮੈਂਟ ਵੈਰੀਫਿਕੇਸ਼ਨ ਕਰ ਰਿਹਾ, ਕਹਿੰਦੇ ਕੋਈ ਨਾ ਥੋੜ੍ਹਾ ਰੈਂਟ ਖਾ ਲਾਂਗੇ, ਹੌਲੀ ਚੜੂਗਾ, ਬਟ ਵੀ ਵਾਂਟ ਦ ਰਾਈਟ ਟੈਨ, ਬਿਕੋਜ਼ ਸਾਰੇ ਡਰਦੇ ਆ ਹੁਣ। ਸੋ ਤੁਸੀਂ ਇਸ ਕਰਕੇ ਤੁਹਾਡਾ ਇਹ ਮੰਨਣਾ ਕਿ ਜੇ ਥੋੜ੍ਹਾ ਜਿਹਾ ਰੇਟ ਕਰੈਕਸ਼ਨ ਹੁੰਦੀ, ਰੇਟ ਘੱਟਦਾ ਵੀ ਆ ਮਤਲਬ, ਅਤੇ ਉਹਦੇ ਬਾਵਜੂਦ ਵੀ ਉਹ ਬਿਡਿੰਗ ਵਾਰ ਦੀ ਗੁੰਜਾਇਸ਼ ਘੱਟ ਹੈ। 100% ਘੱਟ। ਆਈ ਡੋਂਟ ਥਿੰਕ ਐਨੀਥਿੰਗ ਮੇਜਰ ਵਿਲ ਹੈਪਨ। ਹਾਂ, ਜ਼ਰੂਰ ਥੋੜ੍ਹੀ ਜਿਹੀ ਡਿਮਾਂਡ ਵਧੂਗੀ, ਜ਼ਰੂਰ ਵਧੂਗੀ, ਸ਼ਾਇਦ ਥੋੜ੍ਹੀ ਜਿਹੀ ਪ੍ਰਾਈਸ 'ਚ ਵੀ
ਵੱਧ ਆਵੇ, ਥੋੜ੍ਹੀ ਕਰੈਕਸ਼ਨ ਆ ਜਾਵੇ, ਲਾਈਕ ਹੁਣ ਤਾਂ ਕਾਫੀ ਘੱਟ ਗਿਆ, ਬਟ ਨਥਿੰਗ ਮੇਜਰ। ਤੁਹਾਨੂੰ ਲੱਗਦਾ ਕਿ ਹਾਂ ਹੁਣ ਕਲਾਇੰਟਸ ਆਉਂਦੇ ਕਿ ਦੇਖੋ ਆਹ ਸਾਲ ਸਾਰੇ ਕਹਿੰਦੇ ਕਿ ਇੰਟਰਸਟ ਰੇਟ ਘੱਟ ਜਾਂਦੇ ਆ, ਸਾਡੇ ਪ੍ਰਾਈਜ਼ਾਂ ਵੱਧ ਜਾਂਦੀਆਂ, ਆਪਾਂ ਰੀਫਾਈਨੈਂਸ ਕਰ ਸਕਾਂਗੇ। ਜੋ ਐਕੁਇਟੀ ਨਹੀਂ ਹੈਗੀ, ਅੱਜ ਤੁਸੀਂ ਨੈਗੇਟਿਵ ਐਕੁਇਟੀ 'ਚ ਆ, ਤੁਹਾਡੀ ਮੌਰਗੇਜ 8 ਲੱਖ ਦੀ ਆ, ਤੁਹਾਡੀ ਕਾਰ ਦੀ ਵੈਲਿਊ 8.5 ਆ, ਜੋ ਕੱਲ੍ਹ ਨੂੰ 9 ਵੀ ਹੋ ਜਾਂਦੀ ਹੈ ਅਤੇ ਤੁਹਾਨੂੰ ਬੈਂਕ 80% ਦਿੰਦੇ ਆ, ਯੂ ਸਟਿਲ is only 720, you still owe more. It is ਹਜੇ ਉਹ ਟਾਈਮ ਨਹੀਂ ਆਇਆ। ਹਾਂ ਸ਼ਾਇਦ ਥੋੜ੍ਹੀ ਜਿਹੀ ਕਰੈਕਸ਼ਨ ਆਊਗੀ ਪ੍ਰਾਈਸਿਸ 'ਚ, ਥੋੜ੍ਹੇ ਜਿਹੇ ਵੱਧ ਵੀ ਜਾਣਗੇ। ਪਰ ਜਿਹੜਾ ਹੁਣ ਸਿਆਣਾ ਬੰਦਾ ਨਾ ਜੀ, ਦੇਖੋ ਜਿਹੜਾ ਸਮਝਦਾਰ ਬੰਦਾ ਉਹ ਇਹ ਵੀ ਹਿਸਾਬ ਲਾਉਂਦਾ ਨਾ ਕਿ ਮੈਂ ਹੁਣ ਕਿੰਨਾ ਪੇ ਕਰ ਰਿਹਾ, ਮੌਰਗੇਜ ਮੇਰੀ ਕਿੰਨੀ ਹੋਣੀ ਹੈ, ਅੱਗੇ ਮੇਰੇ ਯੂਟਿਲਿਟੀ ਦੇ ਖਰਚੇ ਨੇ, ਹੋਰ ਨੇ, ਅਤੇ ਮੇਰੀ ਇਨਕਮ ਕਿੰਨੀ ਹੈ, ਅਤੇ ਇਕੱਲਾ ਮੈਂ ਇਸ ਦੇ ਆਧਾਰ ਦੇ ਉੱਤੇ ਕਿ ਮੈਂ ਬੇਸਮੈਂਟ ਕਿਰਾਏ 'ਤੇ ਦੇ ਦੇਣੀ ਹੈ, ਇਸ ਕੈਲਕੂਲੇਸ਼ਨ ਨਾਲ ਤਾਂ ਸਿਆਣਾ ਬੰਦਾ ਹੁਣ ਘਰ ਨਹੀਂ ਲੈਂਦਾ, ਕਿਉਂਕਿ ਉਹਨੂੰ ਵੀ ਪਤਾ ਜੇ ਬੇਸਮੈਂਟ ਵਾਲਾ ਕੋਈ ਪੁੱਠਾ ਨਿਕਲ ਆਇਆ ਫਿਰ ਵੀ ਪ੍ਰੋਬਲਮ ਆ, ਫਿਰ ਤਾਂ ਉਲਟੇ ਫਸ ਜਾਓਗੇ। ਭਾਜੀ ਮਾਰਕੀਟ 'ਚ ਇੰਨੀ ਪ੍ਰੋਬਲਮ ਆ ਕਿ ਕਈਆਂ ਨੇ ਬੇਸਮੈਂਟ ਰੈਂਟ 'ਤੇ ਦਿੱਤਾ ਹੋਇਆ ਪੂਰਾ, ਉੱਪਰ 4 ਬੈਡਰੂਮ ਆ, ਫੈਮਿਲੀ ਆਫ 4 ਆ, ਉਹਦੇ ਵਿੱਚੋਂ ਵੀ 2 ਬੈਡਰੂਮ ਰੈਂਟ 'ਤੇ ਦਿੱਤੇ ਹੋਏ ਜਸਟ ਟੂ ਅਫੋਰਡ ਦ ਹਾਊਸ। ਇੰਨਾ ਬੁਰਾ ਹਾਲ ਆ ਮਾਰਕੀਟ 'ਚ। ਅਤੇ ਜਿਹੜੇ ਅਜੇ ਵੀ ਆ ਕੇ ਕਹਿੰਦੇ ਨੇ ਜੀ ਬਸ ਤਿਆਰ ਰਹੋ, 6 ਮਹੀਨੇ 'ਚ ਦੁਬਾਰਾ ਅੱਗ ਲੱਗ ਜਾਣੀ ਹੈ, ਅਤੇ ਉਹ ਕਿੱਥੋਂ ਬੋਲ ਰਹੇ ਨੇ? ਉਹਨਾਂ ਨੂੰ ਇਹ ਚੀਜ਼ਾਂ ਦਿਸ ਨਹੀਂ ਰਹੀਆਂ, ਸਾਨੂੰ ਦਿਸ ਰਹੀਆਂ, ਤੁਹਾਨੂੰ ਦਿਸ ਰਹੀਆਂ। ਹਾਂਜੀ ਦੇਖੋ ਦੈਟ ਇਜ਼ ਵਾਈ ਵੀ ਸੇ ਕਿ ਪਲੀਜ਼ ਆਪਦੀ ਓਨ ਡਿਊ ਡਿਲੀਜੈਂਸ ਵੀ ਕਰੋ। ਦੇਖੋ ਅਸੀਂ ਵੀ ਤੁਸੀਂ ਕਿੱਦਾਂ ਸ਼ੁਰੂ ਕੀਤਾ, ਕਿਸੇ ਆਪਣੀ ਓਪੀਨੀਅਨ ਦੇ ਰਹੇ ਹਾਂ, ਬਟ ਇਟਸ ਮੋਰ ਇੰਪੋਰਟੈਂਟ ਐਜ਼ ਜੋ ਤੁਸੀਂ ਫਸਟ ਟਾਈਮ ਹੋਮ ਬਾਇਰ ਜਾਂ ਇਨਵੈਸਟਰ ਆ, ਜੋ ਵੀ ਆ, ਤੁਸੀਂ ਆਪਦੀ ਓਨ ਡਿਊ ਡਿਲੀਜੈਂਸ ਕਰੋ, ਐਂਡ ਮੋਸਟ ਇੰਪੋਰਟੈਂਟਲੀ ਆਪਦੀ ਓਨ ਸਟ੍ਰੈਸ ਟੈਸਟ ਕਰੋ ਅੱਜ ਕਿ ਕੈਨ ਆਈ ਅਫੋਰਡ ਇਟ। ਦੇਖੋ ਦੈਟ ਇਜ਼ ਕਮਿੰਗ ਟੂ ਇੰਟਰਸਟ ਰੇਟਸ। ਹਾਂ ਇੰਟਰਸਟ ਰੇਟਸ ਆਈ ਥਿੰਕ ਥੋੜ੍ਹੇ ਜਿਹੇ ਘਟਣਗੇ ਆ ਸਾਲ, ਫਿਕਸ ਰੇਟ ਆਲਰੇਡੀ ਘੱਟ ਗਿਆ। ਜੋ ਆਪਾਂ ਰੇਟਸ ਦੀ ਗੱਲ ਕਰੇ, ਆਪ ਬਹੁਤ ਤੁਸੀਂ ਹੁਣ ਫਿਕਸ ਰੇਟ ਦੱਸਦੇ ਹੋ ਕਿ 4.99 ਜਾਂ ਇਹਦੇ ਨੇੜੇ ਆ ਗਿਆ, ਅਤੇ ਜੇ ਵੈਸੇ ਅਸੀਂ ਦੇਖੀਏ ਇਹ ਰੇਟ ਬੜਾ ਹੁਣ ਇਹ ਇੰਨਾ ਕੁ ਰੇਟ ਕੋਈ ਜ਼ਿਆਦਾ ਰੇਟ ਨਹੀਂ ਹੈ ਜੇ ਅਸੀਂ ਦੇਖੀਏ। ਹਾਂਜੀ ਪਰ ਗੜਬੜ ਇਸ ਕਰਕੇ ਹੋ ਰਹੀ ਹੈ ਕਿਉਂਕਿ ਅਸੀਂ ਪ੍ਰਾਈਸਿਸ ਬਹੁਤ ਜ਼ਿਆਦਾ ਚੁੱਕ ਦਿੱਤੀਆਂ ਹੋਈਆਂ। ਬਹੁਤ ਮੇਰੀ ਸਮਝ ਦੇ ਮੁਤਾਬਕ ਤਾਂ ਕੈਨੇਡਾ 'ਚ ਘਰ ਦੀ ਐਵਰੇਜ ਪ੍ਰਾਈਸ 500,000 ਹੋਣੀ ਚਾਹੀਦੀ ਹੈ ਜੇ ਅਸੀਂ ਐਵਰੇਜ ਇਨਕਮ ਦੇਖੀਏ ਲੋਕਾਂ ਦੀ, ਇਨਕਮ ਦੇ ਹਿਸਾਬ ਨਾਲ। ਜੋ ਕੈਨੇਡਾ ਦੀ ਐਵਰੇਜ ਇਨਕਮ ਹੈ ਉਹਦੇ ਹਿਸਾਬ ਨਾਲ ਕੈਨੇਡਾ 'ਚ ਘਰਾਂ ਦੀ ਐਵਰੇਜ ਪ੍ਰਾਈਸ 500,000 ਹੋਣੀ ਚਾਹੀਦੀ ਹੈ। ਉਸ ਤੋਂ ਉੱਤੇ ਜੋ ਵੀ ਹੈ ਉਹ ਸਾਰਾ ਹੀ ਇਹੋ ਜਿਹਾ ਜਿਹੜਾ ਮਾਰਕੀਟ ਨੂੰ ਖਰਾਬ ਕਰ ਰਿਹਾ। ਬਟ ਅੱਜ ਐਵਰੇਜ ਮਾਰਕੀਟ ਪ੍ਰਾਈਸ ਇਜ਼ ਅਰਾਊਂਡ 800 to 900। ਤੁਸੀਂ ਰੀਅਲਟਰਸ ਨਾਲ ਵੀ ਗੱਲ ਕਰ ਲਓ, ਹਾਈਐਸਟ ਡਿਮਾਂਡ ਕਰਨ ਦੀ ਬਿਲੋ $1 million ਆ, ਫੋਰ 2 ਰੀਜ਼ਨਸ। ਜੋ ਤੁਸੀਂ $1 million ਤੋਂ ਉੱਤੇ ਲੈਣੇ ਤੁਹਾਨੂੰ 20% ਡਾਊਨ ਕਰਨੀ ਪਊਗੀ, whether you're a first time home buyer or investor, so you have to put 200,000। ਹੋ ਸਕਦਾ ਜੀ ਇੱਦਾਂ ਨਾ ਸਰਕਾਰਾਂ ਨੇ ਨਾ ਕੁਛ ਕੀਤਾ, ਆਪਣੇ ਆਪ ਹੀ ਜਿਹੜੀ ਨੇਚਰ ਹੈ ਕ੍ਰਾਈਸਿਸ ਪੈਦਾ ਕਰਕੇ ਹੌਲੀ ਹੌਲੀ ਤੋੜ ਕੇ ਉੱਥੇ ਲੈ ਆਇਓ ਸਾਨੂੰ। ਭਾਜੀ that would be a big drop, that's almost a 30-40% drop। ਫਿਰ ਕਈ ਵਾਰ ਜੇ ਨਹੀਂ ਅਸੀਂ ਸੁਧਰਦੇ ਤੇ ਫਿਰ ਕੁਦਰਤ ਠੀਕ ਕਰਦੀ ਹੈ ਸਾਨੂੰ। ਸੋ ਦੇਖੋ that is why ਜੋ ਬੈਂਕ ਆਫ ਕੈਨੇਡਾ ਕਰ ਰਹੇ ਜਾਂ ਗਵਰਨਮੈਂਟ ਦੇ they're taking small steps। ਤਾਂ ਵੀ ਕਾਂਟ ਸੇ ਕਿ ਆਹ ਸਾਲ 6 ਮਹੀਨਿਆਂ 'ਚ ਤੁਸੀਂ ਦੇਖੋ ਕੀ ਹੁੰਦਾ। ਅਨਲਾਈਕਲੀ ਆ ਕਿ ਆਹ ਹੋਊਗਾ, ਵੈਰੀ ਅਨਲਾਈਕਲੀ ਆ। ਅਤੇ ਇੱਕ ਮੇਰੇ ਕੋਲ ਸਵਾਲ ਹੈ, ਰਵਿੰਦਰ ਪੁੱਛ ਰਹੇ ਨੇ ਕਿ ਜੇ ਮੰਨ ਲਿਆ ਰੇਟ ਘੱਟ ਗਿਆ 0.75, ਇਹਦੇ ਨਾਲ ਫਿਕਸਡ ਰੇਟ ਫਿਰ ਹੋਰ ਘਟੇਗਾ? ਦੇਖੋ ਫਿਕਸ ਰੇਟ ਅਤੇ ਵੇਰੀਏਬਲ ਰੇਟ ਦਾ ਕੋਈ ਸਟ੍ਰੇਟ ਕੋਰਿਲੇਸ਼ਨ ਨਹੀਂ ਹੈਗਾ। ਕਿਹੜੇ ਫਿਕਸ ਰੇਟ ਆ ਦੇ ਡਿਪੈਂਡੈਂਟ ਔਨ ਕਿਹੜੇ ਆਪਣੇ ਗਵਰਨਮੈਂਟ ਬੌਂਡਸ ਆ। ਓਕੇ ਫਿਕਸ ਰੇਟ ਆਲਰੇਡੀ ਅੱਜ ਘੱਟ ਗਿਆ। ਅੱਜ ਫਿਕਸ ਰੇਟ ਆਪਾਂ ਜੋ ਲਾਈਏ ਐਨ ਐਵਰੇਜ ਯੂ ਕੈਨ ਗੈਟ ਐਟ 5.2 5.3। ਸੋ ਹਾਂ ਦੇ ਕੁਡ ਡਰੋਪ ਮੋਰ, ਦੈਟ ਇਜ਼ ਦ ਹੋਪ ਦੈਟ ਇਟ ਵਿਲ ਡਰੋਪ ਮੋਰ। ਤਾਂ ਆਹ ਕੁਐਸਚਨ ਇੱਕ ਹੋਰ ਬਹੁਤ ਇੰਪੋਰਟੈਂਟ ਆ ਕਿ ਕਲਾਇੰਟਸ ਬਹੁਤ ਪੁੱਛ ਰਹੇ ਕਿ ਜੋ ਅਸੀਂ ਅੱਜ ਕਰ ਲੈ ਰਹੇ ਹਾਂ, ਜੋ ਅੱਜ ਸਾਡੀ ਰੀਫਾਈਨੈਂਸ ਆ ਰਹੀ ਹੈ, ਅਸੀਂ ਵੇਰੀਏਬਲ ਲਈਏ ਜਾਂ ਫਿਕਸ ਲਈਏ। ਇਫ ਆਈ ਹੈਡ ਟੂ ਗਿਵ ਮੇਰੀ ਰਾਈਟ ਓਪੀਨੀਅਨ ਆਈ ਵੁੱਡ ਸੇ ਇਫ ਯੂ ਕੈਨ ਅਫੋਰਡ ਇਟ ਅਤੇ ਤੁਹਾਡੀ ਕੈਸ਼ ਫਲੋ ਹੈਗੀ ਆ, ਟੇਕ ਵੇਰੀਏਬਲ ਰੇਟ। ਕਿਉਂ? ਜੋ ਤੁਸੀਂ ਵੇਰੀਏਬਲ ਰੇਟ ਲਓਗੇ, ਰਿਮੈਂਬਰ ਯੂ ਕੈਨ ਗੋ ਫਿਕਸਡ ਐਨੀ ਟਾਈਮ। ਹਾਂ ਅੱਜ ਵੇਰੀਏਬਲ ਥੋੜ੍ਹਾ ਜਿਹਾ ਹਾਈ ਆ, 6.8 'ਤੇ ਆ, ਲੈਟਸ ਸੇ 0.25 ਘੱਟਦਾ ਆ, ਪ੍ਰਾਈਮ -1 ਤੁਹਾਡਾ ਜਨਰਲ ਰੇਟ ਆ 5.8 ਤੋਂ 5.65 ਆ ਜੂਗਾ। ਲੈਟਸ ਸੇ ਐਟ ਦੈਟ ਟਾਈਮ ongoing fixed rate is around 4.7 or 4.5. You can go variable to fixed any time.
ਮੇਰੀ ਆਹ ਓਪੀਨੀਅਨ ਜੋ ਆਪਾਂ ਟ੍ਰੈਂਡ ਦੇਖੇ ਕਿ ਕੀ ਹੋ ਰਿਹਾ ਫਿਕਸਡ ਰੇਟ ਹੌਲੀ ਹੌਲੀ ਗਿਰ ਰਿਹਾ। ਸੋ ਦ ਰਾਈਟ ਥਿੰਗ ਇਜ਼ either take variable rate ਤੋਂ ਤੁਹਾਡੀ ਕੋਈ ਰਿਸਕ ਟੋਲਰੈਂਸ ਹੈਗੀ ਆ, ਤੁਹਾਡੀ ਕੈਸ਼ ਫਲੋ ਹੈਗੀ ਆ, take variable and you can qualify with variable because variable rate higher ਆ, ਤੁਹਾਡੀ qualification ਵੀ ਉਨੀ higher ਹੋਊਗੀ, or still take a short term fixed rate। ਤੇ ਭਾਜੀ ਉਹਨਾਂ ਦਾ ਸੈਕੰਡ ਪਾਰਟ ਕੁਐਸਚਨ ਆ ਸੀਗਾ ਕਿ ਜੋ ਵੇਰੀਏਬਲ ਕੱਟ ਰਿਹਾ, ਜੋ ਵੇਰੀਏਬਲ ਕੱਟ ਗਿਆ ਸਾਲ 'ਚ ਤੇ ਫਿਕਸ ਵੀ ਕੱਟਣਗੇ। ਯੈਸ 100% ਕੱਟਣਗੇ, although there's no straight correlation but just based on economic factors ਹਾਂ ਗਿਰਨਗੇ। ਕੁਐਸਚਨ ਆ ਕਿ ਜੋ ਵੇਰੀਏਬਲ ਕੱਟ ਕੇ ਕਿੱਦਾਂ ਤੁਸੀਂ ਕਿਹਾ ਕਿ 6 ਮਹੀਨਿਆਂ 'ਚ ਫਿਰ ਪੇੜ ਚਾਲ ਇੱਕਦਮ ਫਿਰ ਸ਼ੁਰੂ ਹੋ ਜੂਗੀ, ਉਹ ਪੇੜ ਚਾਲ ਕਿਉਂ ਨਹੀਂ ਅੱਜ ਚੱਲ ਰਹੀ? ਬਿਕੋਜ਼ ਉਹ ਰੇਟਸ ਇਨ ਫਿਕਸ ਰੇਟ ਅੱਜ ਅਵੇਲੇਬਲ ਆ। 5.5 ਵੀ ਲੈ ਜੋ ਤੁਹਾਡਾ ਰੇਟ ਅੱਜ 7.2 ਡਿਸਕਾਊਂਟ ਜਨਰਲੀ ਬੈਂਕਸ ਪ੍ਰਾਈਮ -1 ਵੀ ਦੇਣ, ਤੁਹਾਨੂੰ 6.2 ਆ ਤੁਹਾਡਾ ਅੱਜ ਰੇਟ ਅੱਜ ਦੇ ਹਿਸਾਬ ਨਾਲ, ਤੇ 0.75 ਗਿਰਦਾ ਰੇਟ, your rate will be around 5.5। today you're getting that rate at fixed anyway and lower। ਫਿਰ ਕਿਉਂ ਨਹੀਂ ਉਹ ਕ੍ਰੇਜ਼ੀਨੈਸ ਅੱਜ ਹੈਗੀ? ਹੁਣ ਮੇਰੇ ਖਿਆਲ ਹੈ ਅੰਦਰ ਫਾਈਨੈਂਸ਼ੀਅਲ ਟਾਈਟ ਹੋਏ ਨੇ ਸਭ ਦੇ ਸਾਰੇ। have learned it's a 2020 it was a big learning। ਕਿੰਨਿਆਂ ਦੀ ਪ੍ਰਾਈਸ ਗਿਰੀ, ਕਿੰਨਿਆਂ ਦੀ ਕਾਰਾਂ ਦੀ ਵੈਲਿਊ ਗਿਰੀ ਆ। how many could not afford it? ਕਿੱਦਾਂ ਆਪਾਂ ਕਹਿ ਰਹੀ ਸੀ, ਕਈ ਨਾਲ ਦੇ ਬੇਸਮੈਂਟ ਰੈਂਟ 'ਤੇ ਦਿੱਤੇ ਹੋਏ ਆ, ਉੱਪਰ ਰੈਂਟ 'ਤੇ ਦਿੱਤੇ ਹੋਏ ਆ, ਕਈਆਂ ਦੇ 2 3 ਜੌਬਸ ਆ। people have learned। ਅਤੇ ਜਦੋਂ ਆਪਾਂ ਕਹਿੰਦੇ ਹਾਂ ਕਿ ਰੇਟ, ਇਹ ਵੀ ਹੁਣ ਇੱਕ ਸਵਾਲ ਉੱਠਦਾ, ਕਈ ਕਹਿੰਦੇ ਨੇ ਜੀ ਰੇਟ ਡਿੱਗੇਗਾ, ਕਿਉਂ ਡਿੱਗੇਗਾ? ਉਹਦੀ ਵਜ੍ਹਾ ਕੀ ਲੱਗਦੀ ਹੈ? ਦੇਖੋ, ਬੈਂਕ ਆਫ ਕੈਨੇਡਾ ਨੇ ਕਿਉਂ ਰੇਟ ਵਧਾਏ ਸੀ ਵਾਸ ਟੂ ਟਾਰਗੇਟ ਮੇਨਲੀ ਜੋ ਹਾਊਸਿੰਗ ਮਾਰਕੀਟ ਸੀ ਐਂਡ ਇਨਫਲੇਸ਼ਨ। ਬਟ ਵੀ ਹੈਵ ਟੂ ਰਿਮੈਂਬਰ ਭਾਜੀ ਕਿ ਹਾਂ ਇਨਫਲੇਸ਼ਨ ਕਾਫੀ ਗਿਰ ਗਿਆ, ਆਲਮੋਸਟ 3 'ਤੇ ਆ ਗਿਆ, ਅਤੇ ਕੈਨੇਡਾ ਟਾਰਗੇਟ ਇਨਫਲੇਸ਼ਨ ਰੇਟ ਵਾਸ 2%। ਬਟ ਇੰਟਰਸਟ ਰੇਟ ਇਜ਼ ਨਾਟ ਦੀ ਓਨਲੀ ਫੈਕਟਰ that targets inflation। ਦੂਜੀਆਂ ਚੀਜ਼ਾਂ ਵੀ ਆ। ਸੋ ਦੇਖੋ, ਐਂਡ ਕਿਹੜੇ ਇੰਟਰਸਟ ਰੇਟਸ ਉਹਨਾਂ ਨੇ ਵਧਾਇਆ, for it to take effect, full effect in the market, it can take up to 12 to 24 months for it to trickle down। ਉਹਦਾ ਅਸਰ ਹੋਣ ਨੂੰ ਮਾਰਕੀਟ 'ਚ it can take 1 to 2 years। ਸੋ ਹਜੇ ਆਪਾਂ ਪੂਰਾ ਅਸਰ ਦੇਖਿਆ ਵੀ ਨਹੀਂ ਹਜੇ ਇਨਫਲੇਸ਼ਨ ਦਾ, ਮਤਲਬ ਸਾਈਕਲ ਪੂਰਾ ਨਹੀਂ ਕੀਤਾ ਜੇ। ਹਾਂਜੀ। ਸੋ ਇਹਨਾਂ ਨੂੰ ਆ ਵੀ ਨਹੀਂ ਚਾਹੀਦਾ ਕਿ ਇੱਕਦਮ ਰੇਟ ਕਿ ਦੇਖੋ, everybody realize ਕਿ affordability is becoming an issue। not only housing, ਤੁਸੀਂ groceries ਲੈ ਲਓ, fuel, these are factors that are also affecting। ਕੱਲੀ housing market ਨਹੀਂ ਆ, ਹਰ ਚੀਜ਼ ਮਹਿੰਗੀ ਹੋ ਗਿਆ। ਕੋਈ ਤੁਸੀਂ ਰੈਨੋਵੇਸ਼ਨ ਦਾ ਕੰਮ ਕਰਵਾਉਣਾ, ਕੋਈ ਕੰਸਟਰਕਸ਼ਨ ਦਾ ਕੰਮ ਕਰਵਾਉਣਾ, ਉਹ ਵੀ ਮਹਿੰਗਾ ਹੋ ਗਿਆ, ਸਾਰਾ ਕੁਛ ਮਹਿੰਗਾ ਹੋ ਗਿਆ ਹੈ, ਰਾਈਟ। ਹਾਂ, ਅਫਕੋਰਸ ਹੁਣ ਇੱਕ ਹੋਰ ਚੀਜ਼ ਆਪਾਂ ਟੋਟਲੀ ਡਿਫਰੈਂਟ ਪਰਸਪੈਕਟਿਵ ਲਾਈਏ ਕਿ ਕਿਹੜੀ ਇਮੀਗ੍ਰੇਸ਼ਨ ਆ ਰਹੀ ਆ, ਆਪਾਂ ਇਮੀਗ੍ਰੈਂਟਸ, ਦੈਟ ਇਜ਼ ਆਲਸੋ ਹਾਊਸਿੰਗ ਮਾਰਕੀਟ ਡਿਮਾਂਡ ਉਹ ਵੀ ਤਾਂ ਵਧਾ ਰਹੇ ਬਿਕੋਜ਼ ਕਾਫੀ ਪੈਸੇ ਨਾਲ ਆ ਰਹੇ ਐਂਡ ਦੇ ਵਾਂਟ ਟੂ ਬਾਏ ਹੋਮਸ। ਉਹਦਾ ਵੀ ਫਰਕ ਪੈ ਰਿਹਾ, ਬਹੁਤ ਫਰਕ ਪੈ ਰਿਹਾ। ਬਹੁਤ ਕਿ ਦੇਖੋ, ਆਪਣੀ ਹਾਊਸਿੰਗ ਮਾਰਕੀਟ ਆਈ ਥਿੰਕ ਵਿਲ ਆਲਵੇਜ਼ ਹੈਵ ਐਨ ਇਸ਼ੂ ਬਿਕੋਜ਼ ਆਪਾਂ ਵੀ ਕੈਨ ਨਾਟ ਮੀਟ ਦ ਡਿਮਾਂਡ। ਆਪਣੀ ਸਪਲਾਈ ਇੰਨੀ ਫਾਸਟ ਨਹੀਂ ਹੈ ਟੂ ਮੀਟ ਦ ਡਿਮਾਂਡ, ਉਹ ਆਲਵੇਜ਼ ਰਹੂਗੀ। ਸੋ ਇਕੱਲਾ ਜਿਹੜਾ ਰੇਟ ਆਫ ਇੰਟਰਸਟ ਇਕੱਲਾ ਇੱਕ ਚੀਜ਼ ਨਹੀਂ ਹੈ ਜਿਹੜਾ ਸਾਰੀ ਮਾਰਕੀਟ ਨੂੰ ਕੰਟਰੋਲ ਕਰ ਸਕੇ। ਆਪਾਂ ਅੰਨੇ ਐਮਫਸਾਈਜ਼ ਹੋ ਗਿਆ ਬਿਕੋਜ਼ ਜੋ ਆਪਾਂ 2021 'ਚ ਦੇਖਿਆ ਸੀ, ਕਦੀ ਕੈਨੇਡੀਅਨ ਹਿਸਟਰੀ 'ਚ ਨਹੀਂ ਦੇਖਿਆ ਸੀਗਾ। ਆਈ ਐਮ ਸ਼ੋਰ ਭਾਜੀ ਤੁਹਾਡੀ ਵੀ ਐਕਸਪਰਟੀਜ਼ 'ਚ, ਆਈ ਡੋਂਟ ਥਿੰਕ ਤੁਸੀਂ ਐਵਰ ਕਿ ਨਾ ਤੁਸੀਂ ਆਹ ਲਾਸਟ 2 ਸਾਲਾਂ 'ਚ ਇੰਟਰਸਟ ਰੇਟ ਡਿਸਕਸ ਕੀਤਾ, ਤੁਸੀਂ ਕਦੀ ਪਹਿਲਾਂ ਕੀਤਾ ਆ? ਆਮ ਬੰਦੇ ਦਾ ਇਹਦੇ 'ਚ ਇੰਟਰਸਟ ਨਹੀਂ ਸੀ ਹੁੰਦਾ ਪਹਿਲਾਂ, ਸੀਗਾ ਹੀ ਨਹੀਂ। ਕਈ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰਾ ਫਿਕਸਡ ਆ ਜਾਂ ਵੇਰੀਏਬਲ ਆ, ਹੁਣ ਸਾਰਿਆਂ ਨੂੰ ਪਤਾ। ਹਾਂਜੀ, ਜਿੰਨੀ ਗੱਲਬਾਤ ਹੁਣ ਅਸੀਂ ਇਸ 'ਤੇ ਕਰਦੇ ਹਾਂ, ਅਤੇ ਕਦੇ ਇਸ ਚੀਜ਼ ਦੇ ਉੱਤੇ ਮੈਂ ਤਾਂ ਆਪਣੇ ਕਰੀਅਰ 'ਚ ਨਹੀਂ ਕਦੇ ਕੀਤਾ ਇਸ ਬਾਰੇ, ਬਿਕੋਜ਼ ਜੋ ਆਪਾਂ ਦੇਖਿਆ ਵਾਸ ਐਨ ਅਬ ਨੋਰਮਲ ਐਕਟੀਵਿਟੀ। ਇੱਕ ਹੋਰ ਚੀਜ਼ ਮੈਂ ਜੋ ਆਪਾਂ 2024 ਦੀ ਆਊਟਲੁੱਕ ਨੂੰ ਟੱਚ ਕੇ ਦੇਖੋ, ਆਪਾਂ ਇੰਟਰਸਟ ਰੇਟਸ ਨੂੰ ਦੇਖ ਲਿਆ, ਆਪਾਂ ਵੀ ਦੇਖ ਲਿਆ ਕਿ ਵਟ ਡੂ ਵੀ ਐਕਸਪੈਕਟ ਇਨ ਦ ਰੀਅਲ estate ਮਾਰਕੀਟ। ਹਾਂ, there will be a slight pickup in the market। Demand ਹਜੇ ਵੀ I think as the weather gets better, as hope ਆ ਕਿ by spring summer rates ਹੋ ਜੇ ਘੱਟ ਗਏ, I think demand ਥੋੜ੍ਹੀ ਜਿਹੀ ਵਧੂਗੀ। ਹਾਂ, it's a good time for first time home buyers, but more important ਤੁਸੀਂ ਆਪਣੇ self ਨੂੰ ਵੀ stress test ਕਰੋ। But the next question is what are we seeing in 2024? ਭਾਜੀ in 2021 ਸਭ ਤੋਂ ਜ਼ਿਆਦਾ one of the highest years ਕਿਤੇ ਪ੍ਰੀ ਕੰਸਟਰਕਸ਼ਨ ਵਿਕੇ ਸੀਗੇ। ਉਹ ਸਾਰੀਆਂ ਕਲੋਜ਼ਿੰਗਸ ਐਂਡ ਆਫ ਲਾਸਟ ਈਅਰ ਜਾਂ ਆ ਸਾਲ ਦਾ।
ਇਹਦੇ ਵਿੱਚ ਆ ਚੀਜ਼ ਬਹੁਤ ਇੰਪੋਰਟੈਂਟ ਆ ਕਿ ਕਈਆਂ ਨੇ ਓਵਰਪੇ ਕੀਤੇ ਸੀ ਪ੍ਰਾਈਸ ਬੇਸਡ ਔਨ ਜੋ ਮਾਰਕੀਟ 'ਚ ਚੱਲ ਰਿਹਾ ਸੀ 2021 'ਚ। ਮੇਰੀ ਕਿ ਤੁਹਾਡੀ ਆਹ ਸਾਲ ਕਲੋਜ਼ਿੰਗ ਆ, ਪਲੀਜ਼ ਆਪਦੇ ਸੈਲਫ ਨੂੰ ਪਲਾਨ ਕਰੋ ਜੋ ਤੁਹਾਡੀ ਕਲੋਜ਼ਿੰਗ ਆ ਰਹੀ ਹੈ। ਤੁਹਾਡੇ ਕੋਲ ਇਨਫ ਡਾਊਨ ਪੇਮੈਂਟ ਹੈਗੀ, ਆਰ ਯੂ ਪ੍ਰੀਪੇਅਰਡ ਕਿ ਜੋ ਕੱਲ੍ਹ ਨੂੰ ਵੈਲਿਊ $1,00,000 ਘੱਟ ਆਉਂਦੀ ਜਾਂ $50,000-$60,000 ਘੱਟ ਆਉਂਦੀ ਤੁਹਾਡੇ ਕੋਲ ਉਹ ਐਕਸਟਰਾ ਪੈਸੇ ਹੈਗੇ ਆ ਡਾਊਨ ਪੇਮੈਂਟ ਵਾਸਤੇ। ਡੋਂਟ ਵੇਟ ਕਿ ਹਾਂ ਪਹਿਲਾਂ ਜੋ ਕੌਂਡੋ ਹੈ ਪ੍ਰੀ ਆਕਿਊਪੈਂਸੀ ਹੋਊਗੀ, ਪ੍ਰੀ ਆਕਿਊਪੈਂਸੀ ਤੋਂ ਬਾਅਦ ਦੇਖਾਂਗੇ। ਕਈ ਲੋਟ ਆਫ ਬਿਲਡਰਸ ਪ੍ਰੀ ਆਕਿਊਪੈਂਸੀ ਤੋਂ ਮੇਬੀ ਮਹੀਨੇ ਬਾਅਦ ਫਾਈਨਲ ਰਜਿਸਟ੍ਰੇਸ਼ਨ ਹੋ ਰਹੀਆਂ ਆ। ਸੋ ਆਪਦੇ ਸੈਲਫ ਨੂੰ ਪਲੀਜ਼ ਪਲਾਨ ਕਰੋ ਜੋ ਤੁਹਾਡੇ ਕੋਲ ਆ ਸਾਲ ਦੇ ਕੋਈ ਵੀ ਪ੍ਰੀ ਕੰਸਟਰਕਸ਼ਨ ਪ੍ਰੋਜੈਕਟਸ ਕਲੋਜ਼ਿੰਗ ਆ ਰਹੀਆਂ ਆ ਕਿ ਡੂ ਯੂ ਹੈਵ ਇਨਫ ਡਾਊਨ ਪੇਮੈਂਟ, ਕਿ ਤੁਸੀਂ ਕਿੱਦਾਂ ਕਰ ਸਕਦੇ। ਨਹੀਂ ਹੈਗੀਆਂ ਡਾਊਨ ਪੇਮੈਂਟਸ, ਵਾਟ ਆਰ ਯੋਰ ਆਪਸ਼ਨਸ, ਕੈਨ ਯੂ ਰਿਮੂਵ ਅ ਬਿਟ ਆਫ ਐਕੁਇਟੀ ਫਰੋਮ ਯੋਰ ਹੋਮ। ਜੋ ਨਹੀਂ ਹੈਗੀ ਫਿਰ ਹੋਰ ਕੀ ਆਪਸ਼ਨਸ ਆ ਤੁਹਾਡੀਆਂ। ਆਹ ਬਹੁਤ ਬਿਕੋਜ਼ ਅੱਜ ਨਹੀਂ, ਪਰ ਇਹ ਵੀ ਤਾਂ ਦੇਖੋ ਧਿਆਨ ਰੱਖਣਾ ਪਏਗਾ ਨਾ। ਤੁਸੀਂ ਜੋ ਮਰਜ਼ੀ ਕਰ ਲਿਆ, ਐਕੁਇਟੀ ਕੱਢ ਲਈ, ਕੁਛ ਵੀ ਕਰ ਲਿਆ, ਜਿਹੜਾ ਮਹੀਨੇ ਤੁਹਾਡੇ ਕੋਲੋਂ ਜਾਣਾ ਪੇਮੈਂਟ, ਕੀ ਤੁਹਾਡੀ ਉਹ ਜਿਹੜੀ ਮੰਥਲੀ ਇਨਕਮ ਹੈ ਉਹਦਾ ਤਾਂ ਨਹੀਂ ਬੈਲੈਂਸ ਹਿੱਲ ਜਾਏਗਾ? ਆਫ ਕੋਰਸ ਹਿਲੇਗਾ, ਬਿਕੋਜ਼ ਹਾਂ 90 ਘਰ ਦੀ ਤੁਹਾਨੂੰ ਰੈਂਟਲ ਇਨਕਮ ਵੀ ਆਊਗੀ, ਬਟ ਆਈ ਐਮ ਸ਼ੋਰ ਯੂ ਹੈਵ ਟੂ ਬੀ ਪ੍ਰੀਪੇਅਰਡ ਕਿ ਕੱਲ੍ਹ ਨੂੰ 1 ਮਹੀਨੇ ਨਹੀਂ ਚੜ੍ਹਦਾ ਰੈਂਟ 'ਤੇ ਜਾਂ 2 ਮਹੀਨੇ ਨਹੀਂ ਚੜ੍ਹਦਾ। These are factors ਤਾਂ ਕਹਿੰਦੇ ਕਿ ਆਪਦੇ ਸੈਲਫ ਨੂੰ ਪਲੀਜ਼ ਪਲਾਨ ਕਰੋ, ਡੂ ਨਾਟ ਲੀਵ ਇਟ। ਕਿੰਨੇ ਮੈਨੂੰ ਆਹ ਸਾਲ ਕਾਲਸ ਆਏ ਆ ਫॉर ਪ੍ਰੀ ਕੰਸਟਰਕਸ਼ਨ, ਐਂਡ ਦਿਸ ਇਜ਼ ਵਾਈ ਆਮ ਬ੍ਰਿੰਗਿੰਗ ਇਟ ਅਪ ਕਿ ਇਟਸ ਅ ਵੈਰੀ ਇੰਪੋਰਟੈਂਟ ਕਿ ਆਪਦੇ ਸੈਲਫ ਨੂੰ ਪਲੀਜ਼ ਪਲਾਨ ਕਰੋ। ਇੱਕ ਦੋ ਆਪਣੇ ਸਾਡੇ ਲਿਸਨਰ ਦੇ ਸਵਾਲ ਨੇ ਜੀ। ਇੱਕ ਤਾਂ ਪੁੱਛ ਰਹੇ ਨੇ 1 ਸਾਲ ਦਾ ਜੇ ਫਿਕਸਡ ਲੈਂਦੇ ਉਹਦਾ ਕਿੰਨਾ ਹੋਏਗਾ, ਤੇ ਦੂਜੇ 3 ਸਾਲ ਦਾ, ਤੇ ਉਹਨੂੰ ਕੰਪੇਅਰ ਕਰੀਏ ਜੇ ਵੇਰੀਏਬਲ ਨਾਲ। ਸੋ ਮੇਰੀ ਇੱਕ ਆਹੀ ਓਪੀਨੀਅਨ ਆ, ਜਸਟ ਟਰੈਕ ਬੈਕ ਕਿ 1 year ਫਿਕਸ ਲੈਣ ਨਾ ਲਓ, ਤੁਸੀਂ ਬੈਟਰ ਹੈ ਕਿ ਵੇਰੀਏਬਲ ਲੈ ਲਓ, ਬਿਕੋਜ਼ ਵੇਰੀਏਬਲ ਰੇਟ 'ਚ ਥੋੜੀ ਪੈਨਲਟੀ 3 ਮਹੀਨੇ ਦੀ ਇੰਟਰਸਟ ਆ, ਅਤੇ ਜਨਰਲੀ ਵੇਰੀਏਬਲ ਰੇਟ ਦਾ ਟਰਮ ਇਜ਼ 3 to 5 years। ਭਾਵੇਂ ਤੁਸੀਂ 2 ਮਹੀਨਿਆਂ ਬਾਅਦ ਜਾਂ 6 ਮਹੀਨਿਆਂ ਬਾਅਦ ਤੁਹਾਡੀ ਪੈਨਲਟੀ ਇਜ਼ ਓਨਲੀ 3 months of interest। I mean you must have a very specific reason ਕਿ ਤੁਹਾਨੂੰ 1 ਸਾਲ ਦੀ ਟਰਮ ਚਾਹੀਦੀ ਆ, ਐਂਡ ਦਿਸ ਇਜ਼ ਸਪੈਸੀਫਿਕ ਟੂ Schedule A ਬੈਂਕਸ। ਦੇਖੋ B ਬੈਂਕਸ ਦੀ ਗੱਲ ਡਿਫਰੈਂਟ ਆ, ਬਟ ਜੋ ਆਪਾਂ A ਬੈਂਕਸ ਦੀ ਗੱਲ ਕਰੀਏ then it would make sense ਕਿ ਤੁਸੀਂ ਵੇਰੀਏਬਲ ਰੇਟ ਲੈ ਲਓ rather than 1 year fixed। ਤੇ 3 ਸਾਲ ਦਾ ਜਿਹੜਾ ਇਸ ਵੇਲੇ ਕੀ ਚੱਲ ਰਿਹਾ ਅੱਜ? 3 ਸਾਲ ਦਾ ਰੇਟ ਇਜ਼ 5.5, ਪੁਸ਼ ਕਰਕੇ you can even get it about 5.2 5.3। ਅੱਛਾ, ਇਹ ਕਹਿੰਦੇ ਨੇ ਜੀ ਮੈਂ ਘਰ ਫਸਟ ਟਾਈਮ ਹੋਮ ਬਾਇਰ ਹਾਂ, ਕਹਿੰਦੇ ਮੈਂ 3 ਸਾਲ ਲਈ 5.1 ਲੈ ਰਿਹਾ, ਅਤੇ ਇਹਦੇ 'ਚ ਮੇਰੇ ਲਈ ਕੀ ਰਕਮ ਤੁਹਾਡੀ ਸਲਾਹ ਹੋਏਗੀ? ਮੈਨੂੰ ਵੈਰੀਏਬਲ 'ਤੇ ਜਾਣਾ ਚਾਹੀਦਾ ਜਾਂ ਫਿਕਸ 'ਤੇ? ਦੇਖੋ ਮੇਰੀ ਆਹੀ ਸਲਾਹ ਹੈ ਜੋ ਤੁਸੀਂ ਮੈਨੂੰ ਕਹਿ ਸਕਦੇ ਕਿ ਬੇਸਡ ਔਨ ਜੋ ਤੁਹਾਡੀ ਇਨਕਮ ਆ, ਕੈਸ਼ ਫਲੋ ਆ, ਆਈ ਵੁੱਡ ਸੇ ਟੇਕ ਅ ਵੇਰੀਏਬਲ ਰੇਟ, just because and as long as you qualify for it, because ਦੇਖੋ ਜੋ ਅੱਜ ਤੁਹਾਨੂੰ ਵੇਰੀਏਬਲ 6.7 ਵੀ ਮਿਲ ਰਿਹਾ ਆ, ਬੈਂਕ ਤੁਹਾਨੂੰ ਕੁਆਲੀਫਾਈ ਕਰ ਰਿਹਾ 8.7। ਜੋ ਤੁਸੀਂ 3 year ਫਿਕਸ ਲੈ ਰਹੇ ਤੇ ਤੁਹਾਨੂੰ 5.2 ਮਿਲ ਰਿਹਾ ਆ, ਬੈਂਕ ਇਜ਼ ਕੁਆਲੀਫਾਈਂਗ ਯੂ ਐਟ 7.2। ਸੋ ਡਿਪੈਂਡ ਕਰਦਾ if you qualify, but if you qualify for both, my personal opinion is take variable rate, because ਹਜੇ ਫਿਕਸ ਰੇਟ ਹਜੇ ਹੋਰ ਕੱਟਣੇ ਆ, ਤੇ ਜੋ ਕੱਟਣਗੇ then you can go fix your mortgage। ਅਤੇ ਨਾਲ ਹੁਣ ਪਰਮਿੰਦਰ ਖਹਿਰਾ ਪੁੱਛ ਰਹੇ ਨੇ ਕਿ ਮੰਨ ਲਿਆ ਇੰਟਰਸਟ ਰੇਟ ਥੋੜ੍ਹਾ ਜਿਹਾ ਘੱਟ ਵੀ ਗਿਆ, ਹਾਂਜੀ 0.75 ਘੱਟ ਵੀ ਗਿਆ, ਅਤੇ ਤੁਹਾਡੀ ਮੰਥਲੀ ਪੇਮੈਂਟ 'ਚ ਕਿੰਨਾ ਕੁ ਫਰਕ ਪੈਣਾ? ਦੇਖੋ ਅੰਨਾ ਫਰਕ ਤਾਂ ਪੈਣਾ ਵੀ ਨਹੀਂ, ਬਸ ਇਹੀ ਤਾਂ ਗੱਲ ਹੈ ਨਾ। ਅੰਨਾ ਫਰਕ ਤਾਂ ਉਹੀ ਮੈਂ ਕਹਿੰਦੀ ਕਿ ਅੰਨਾ ਫਰਕ ਪੈਣਾ ਵੀ ਨਹੀਂ ਕਿ ਜੋ ਆਪਾਂ ਕਹਿ ਰਹੇ ਕਿ ਕ੍ਰੇਜ਼ੀਨੈਸ ਸ਼ੁਰੂ ਹੋ ਜੂਗੀ। ਐਂਡ ਕਿਹੜਾ 0.75 ਕੱਟਣਾ ਵੀ ਆ ਭਾਜੀ, ਇੱਕ ਫੇਰ ਨਹੀਂ ਕੱਟਣਾ, ਆ ਥਰੂ 2024 ਹੌਲੀ ਕੱਟੂਗਾ। ਸੋ ਇਹ ਬੜਾ ਮਿਸਲੀਡਿੰਗ ਹੋ ਸਕਦੀ ਹੈ ਸਟੇਟਮੈਂਟ। 0.25 ਜੋ ਲੈਟਸ ਸੇ 0.25 'ਚ ਜਬ ਹਾਈਪੋਥੈਟਿਕਲੀ ਕਿ ਮਈ 'ਚ ਫਸਟ ਡ੍ਰੌਪ ਹੋਇਆ, ਫਿਰ ਸੈਕਿੰਡ ਡ੍ਰੌਪ ਅਗਸਤ ਸਪਟੈਂਬਰ 'ਚ, ਅਤੇ ਲਾਸਟ ਡ੍ਰੌਪ ਦਸੰਬਰ 'ਚ, ਤੁਹਾਨੂੰ ਕਿੰਨਾ ਫਰਕ ਪੈ ਜਾਊਗਾ? ਬਹੁਤ ਮਾਮੂਲੀ ਫਰਕ, ਪਤਾ ਵੀ ਨਹੀਂ ਲੱਗੇਗਾ ਤੁਹਾਨੂੰ। ਬਹੁਤ ਮਿਨੀਮਲ ਇਫੈਕਟ। ਕਿਸੇ ਹੋਰ ਨੇ ਵੀ ਕਿਹਾ ਕਿ ਈਵਨ ਭਾਵੇਂ 0.25 ਘੱਟ ਜੇ, ਇਹ ਇੱਕ ਸਾਈਕੋਲੋਜੀਕਲ ਫੈਕਟਰ ਹੈ। ਇਸੇ ਨੂੰ ਰਿਐਲਟਰ ਯੂਜ਼ ਕਰਦੇ ਨੇ, ਸਿਰਫ ਜਿਵੇਂ ਪ੍ਰਾਈਸ ਰੱਖੀ ਹੁੰਦੀ ਕਿਸੇ ਚੀਜ਼ ਦੀ 499, ਹਾਂ ਹੈ ਨਾ, 5 ਦੀ ਬਜਾਏ ਤੁਸੀਂ 499, ਉਹ ਸਾਈਕੋਲੋਜੀਕਲੀ ਲੋਕਾਂ ਨੂੰ ਇਸ ਚੱਕਰ 'ਚ ਉਲਝਾਉਣ ਲਈ ਕਿ ਜੀ ਘੱਟ ਗਈ, ਘਟਣਾ ਸ਼ੁਰੂ ਹੋ ਗਿਆ,
ਹਾਂ ਤੁਸੀਂ ਲੈ ਲਓ ਬਿਫੋਰ ਬਿਡਿੰਗ ਸ਼ੁਰੂ ਹੋਵੇ ਜੋ ਕੱਟਣ ਲੱਗ ਗਏ ਨਾ ਤੁਸੀਂ ਦੇਖਿਓ ਕੀ ਹੋਣਾ that is very very true it is psychologically yeah ਪਰ ਉਹਦਾ ਅੰਨਾ ਫਰਕ ਤਾਂ ਪੈਣਾ ਨਹੀਂ ਤੁਹਾਡੀ ਪੇਮੈਂਟਸ ਨੂੰ ਐਂਡ ਇੱਕ ਹੋਰ ਚੀਜ਼ ਭਾਜੀ ਕਿੰਨਾ ਦੇ ਪੇਮੈਂਟਸ ਜੋ ਆਪਾਂ ਯਾਦ ਆ ਵੀ ਵਰ ਟਾਕਿੰਗ ਅਬਾਊਟ ਸਟੈਟਿਕ ਪੇਮੈਂਟਸ ਕਿ TD ਨੇ ਜਦੋਂ ਰੇਟ ਵਧੇ ਉਹਨਾਂ ਨੇ ਪੇਮੈਂਟਸ ਨਹੀਂ ਵਧਾਈਆਂ ਹੁਣ ਜੋ ਰੇਟਸ ਕੱਟ ਕੇ ਉਹਨਾਂ ਦੇ ਨਾ ਹੀ ਉਹਨਾਂ ਦੀਆਂ ਪੇਮੈਂਟਸ ਕੱਟਣੀਆਂ ਆ ਕੱਲੇ ਸਰਟਨ ਬੈਂਕਸ ਆ ਜਦੋਂ ਰੇਟ ਵੱਧ ਰਹੇ ਸੀ ਉਹਨਾਂ ਨੇ ਪੇਮੈਂਟਸ ਵਧਾਈਆਂ ਜੋ ਹੁਣ ਕੱਟਣਗੇ ਉਹ ਕਟਾਉਣਗੇ ਬਟ ਕਾਫੀ ਬੈਂਕਸ ਨੇ ਨਾ ਜੋ ਰੇਟਸ ਵਧੇ ਸੀ ਵਧਾਏ ਸੀਗੇ ਸੋ ਡੋਂਟ ਸਟੇ ਇਨ ਦ ਹੋਪ ਕਿ ਹੁਣ ਰੇਟਸ ਕੱਟਿਆ ਅਤੇ ਸਾਡੀਆਂ ਪੇਮੈਂਟਸ ਵੀ ਕੱਟਣਗੀਆਂ ਨਹੀਂ ਕੱਟਣਗੀਆਂ that is also very very important factor ਕਿ ਕਿੰਨਾ ਕੋਲ ਐਗਜ਼ਿਸਟਿੰਗ ਕਾਰ ਹੈਗੇ ਅਤੇ ਉਹਨਾਂ ਕੋਲ ਵੇਰੀਏਬਲ ਰੇਟ ਮੌਰਗੇਜਿਸ ਆ ਉਹ ਕਹਿੰਦੇ ਆਹ ਸਾਲ ਤਾਂ ਸਾਡੀਆਂ ਪੇਮੈਂਟਸ ਕੱਟ ਜਾਣੀਆਂ ਨਹੀਂ unless you're with specific banks like Scotia Bank ਜੋ ਰੇਟ ਵਧ ਰਹੇ ਸੀ ਉਹ ਪੇਮੈਂਟਸ ਵਧਾ ਰਹੇ ਸੀ ਅਤੇ ਜੋ ਕਟਾ ਰਹੇ ਸੀਗੇ ਅਤੇ ਹੁਣ ਜੋ ਕੱਟਣਗੇ ਪੇਮੈਂਟਸ ਬਟ there are other banks ਭਾਜੀ ਜਿਨ੍ਹਾਂ ਨੇ ਪੇਮੈਂਟਸ ਨਹੀਂ ਵਧਾਈਆਂ ਸੀਗੀਆਂ ਅਤੇ ਉਹ ਹੁਣ ਪੇਮੈਂਟਸ ਨਹੀਂ ਕਟਾਉਣਗੇ ਇਹ ਸਾਰੀਆਂ ਗੱਲਾਂ ਨੇ ਨਾ ਜਿਹੜੀਆਂ ਧਿਆਨ 'ਚ ਰੱਖਣ ਵਾਲੀਆਂ ਮੇਰੇ ਕਹਿਣ ਦਾ ਮਤਲਬ ਜਿਹੜੀ ਇੱਕ ਬਹੁਤ ਸਿੰਪਲ ਗੱਲ ਵਾਰ-ਵਾਰ ਲੋਕ ਕਹਿੰਦੇ ਨੇ ਇਸੇ ਕਰਕੇ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਜੀ ਰੇਟ ਘੱਟ ਜਾਣੇ ਸਾਲ ਦੇ ਮਿਡ ਤੱਕ ਫਿਰ ਮਾਰਕੀਟ ਸ਼ੁਰੂ ਹੋ ਜਾਣੀ ਹੈ ਲੈ ਲਓ ਇਹ ਜਿਹੜਾ ਨੈਰੇਟਿਵ ਕ੍ਰੀਏਟ ਕੀਤਾ ਜਾ ਰਿਹਾ ਨਾ ਇਹਦੇ 'ਚ ਫਿਰ ਕੁਛ ਲੋਕ ਇਸ ਟਰੈਪ 'ਚ ਫਸ ਰਹੇ ਆ ਇੱਕ ਹੋਰ ਚੀਜ਼ ਵੀ ਭਾਜੀ ਕਿ ਆਪਾਂ ਕਹਿੰਦੇ ਕਿ ਦੇਖੋ ਕੱਲ੍ਹ ਹੀ ਕਿਸੇ ਨਾਲ ਗੱਲ ਹੋਈ ਸੀ ਕੋਈ ਰੀਅਲਟਰ ਨਾਲ ਅਤੇ ਉਹ ਕਹਿੰਦੇ ਕਿ 8 ਲੱਖ ਦੇ ਕਾਰ ਬਿਲੋ 8 ਲੱਖ ਦੇ ਕਾਰ ਹਜੇ ਵੀ ਬਿਡਿੰਗ ਚੱਲ ਰਹੀ ਹੈ ਦੇਖੋ there is also something like ਕਿ ਆਪਾਂ ਆਰਟੀਫਿਸ਼ੀਅਲ ਡਿਮਾਂਡ ਕ੍ਰੀਏਟ ਕਰ ਰਹੇ ਹਾਂ ਹੁਣ ਜੋ ਤੁਹਾਡੇ ਰੀਅਲੀ ਜੋ ਅੱਜ ਦੇ ਹਿਸਾਬ ਨਾਲ ਤੁਹਾਡੀ ਕਾਰ ਦੀ ਵੈਲਿਊ 7 ਲੱਖ ਆ ਅਤੇ ਮੈਂ ਆਪਾਂ ਲਿਸਟ ਕਰਦੇ ਹਾਂ ਐਟ 549 ਆਫ ਕੋਰਸ ਤੁਸੀਂ ਕਹੋਗੇ ਚਲੋ ਮੈਂ 50,000 ਜ਼ਿਆਦਾ ਦੇ ਦੂੰਗਾ ਚਲ 6 ਲੱਖ ਦਾ ਕਾਰ ਹੋ ਗਿਆ ਲਾਈਨ ਤੇ ਤੁਸੀਂ ਲਾਈ ਦੋਗੇ ਨਾ ਉੱਥੇ ਲਾਈ ਦੋਗੇ ਕਿਹੜੇ ਦੇਖਣ ਵਾਲੇ ਉਹਨਾਂ ਨੇ ਕਹਿਣਾ ਇੱਥੇ ਕੀ ਚੱਲ ਰਿਹਾ ਇਸ ਚੀਜ਼ ਨੂੰ ਵੀ ਮੇਰੇ ਖਿਆਲ ਹੈ ਕੰਟਰੋਲ ਕਰਨ ਲਈ ਗਵਰਨਮੈਂਟ ਨੂੰ ਕੋਈ ਕਦਮ ਉਠਾਉਣਾ ਪਊਗਾ ਬਿਕੋਜ਼ ਤੁਸੀਂ ਇਸ ਤਰ੍ਹਾਂ ਜਿਹੜੇ ਤੁਸੀਂ ਲੋ ਪ੍ਰਾਈਸ ਕਰਕੇ ਲਾਉਂਦੇ ਹੋ ਅਤੇ ਫਿਰ ਮੁੜ ਕੇ ਇਸ ਚੱਕਰ 'ਚ ਲੋਕਾਂ ਨੂੰ ਇਹਨੂੰ ਹੁਣ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਮੈਨੂੰ ਨਹੀਂ ਪਤਾ ਦੇਖੋ ਇੱਕੋ ਹੀ ਚੀਜ਼ ਆ ਕਿ ਕੈਨੇਡਾ 'ਚ ਬਲਾਈਂਡ ਬਿਡਿੰਗ ਹੁੰਦੀ ਹੈ ਤੁਸੀਂ ਬਿਡ ਪਾਈ ਆ ਕਿਸੇ ਹੋਰ ਨੇ ਬਿਡ ਪਾਈ ਤੁਹਾਨੂੰ ਆ ਨਹੀਂ ਪਤਾ ਕਿ ਉਹਨਾਂ ਨੇ ਕੀ ਬਿਡਿੰਗ ਪਾਈ ਆ ਓਪਨ ਬਿਡਿੰਗ ਹੋਣੀ ਚਾਹੀਦੀ ਹੈ ਕਿਹੜੀ ਬਲਾਈਂਡ ਬਿਡਿੰਗ ਆ ਨਾ ਉਹਦੇ ਕਰਕੇ ਵੀ ਕੰਮ ਕਾਫੀ ਖਰਾਬ ਹੁੰਦਾ ਐਂਡ 2021 'ਚ ਆਹੀ ਚੱਲ ਰਿਹਾ ਸੀ ਕਈਆਂ ਨੇ ਤਾਂ ਕਾਰ ਵੀ ਨਹੀਂ ਦੇਖੇ ਇਹਨਾਂ ਨੇ ਆਫਰ ਪਾਤੀਆਂ ਸੀਗੀਆਂ ਕਿ ਤੁਸੀਂ ਨਾ ਪਾਈ ਤਾਂ ਮਿਲਣਾ ਹੀ ਨਹੀਂ ਕਾਰ ਇੰਸਪੈਕਸ਼ਨਾਂ ਵੀ ਛੱਡਤੀਆਂ ਹਾਂਜੀ ਅਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਥੈਂਕ ਯੂ ਸ਼ਮੀਲ ਜੀ ਥੈਂਕ ਯੂ ਅਤੇ ਜੇ ਤੁਸੀਂ ਨੰਬਰ ਕਿਉਂਕਿ ਮੇਰੇ ਕੋਲ ਆਈ ਜਾਂਦੇ ਨੇ ਮੈਸੇਜ ਅਤੇ ਜੇ ਤੁਸੀਂ ਕਰ ਸਕਦੇ ਹੋ ਹੈਂਡਲ 'ਤੇ ਨੰਬਰ ਦੇ ਦਿਓ ਭਾਵੇਂ ਆਪਣਾ ਕਾਲ ਹਾਂਜੀ 647-505-8643 647-505-8643 ਥੈਂਕ ਯੂ ਸ਼ਮੀਲ ਜੀ